सत श्री अकाल दोस्तों, मैं धर्मा हरिओ रंग पंजाब के यूट्यूब चैनल से आप सब का स्वागत करदा। सो दोस्तों, अज साढ़े नाल ने जिला फाजिलका की धरती से घांगा खुरद की गल करिए, कोई समा सी जदों चन्नण सिंह सरदार चन्नण सिंह सोहण सिंह की जोड़ी जिहड़ी खेड मैदानां दे विच पूरी प्रसिद्ध रही है, उन्होंने मिलने का सबब तो नहीं सानू बन सकिया, पर सरदार चन्नण सिंह जी का पोतरा गुरविंदर सिंह जिन्हों गुरविंदर घांगा के नाम करके खेड मैदान के जाने जाता है, जिन्हों का पिंड घांगा खुरद बिल्कुल पाकिस्तान के बार्डर का एरिया। आओ फिर अज आप इस चढ़ती विरेश के मां खेड कबड्डी के प्रसिद्ध याफी गुरविंदर घांगे के नाल करते हैं गलबात। हाँ जी गुरविंदर भाई जी, सब तो पहला साढ़े चैनल के वालों तुहाडा बहुत बहुत स्वागत है जी। सत श्री अकाल, पहले रंग पंजाब के जिन्ने भी उपर दर्शक देख रहे उन्होंने प्यार सबनों प्यार पे सत श्री अकाल, बहुत बहुत धन्यवाद इंटरव्यू करने लिए ते मौका देने लिए। मैंने होर गुरविंदर भाई, हाल चाल की ने? सब वधिया भाई, तुसीं दसो। बस वधिया जी। सो अज सबब बनिया भाई जी, क्योंकि पहला साडी तुहाडे दादा जी सत्कारयोग सरदार चन्नण सिंह जी, उन्होंने नाल भी गलबात चलती रहिंदी सी। हाँ जी, पर सबब नहीं बन सकिया सी, उन्होंने नहीं मिल सके। एक दो बारी प्रोग्राम बनाया, कदे उन्हां नूं टाइम नहीं सी हुंदा, कदे मैनूं नहीं सी हुंदा, बस इस तरह लंघ गया। चलो अज्ज सबब बनिया, आपां तुहाडी जिंदगी दीआं गल्लां बातां दा तुहाडे बारे कबड्डी दीआं सारीआं दर्शकां दे नाल सांझीआं करांगे। सो आपां शुरुआत करदे हां तुहाडे जन्म तों, तुहाडा जन्म कदों होया सी? मेरा जन्म भाजी 28/10/1998 नूं होया जी। हाँ जी, पिंड ही होया। पिता जी का नाम? मेरे पिता जी नाम सरदार शेर सिंह जी, माता जी नाम दलजीत कौर जी। सो कबड्डी की गुड़ती का देखो तुम्हें परिवार के मिली है, क्योंकि दादा जी का बहुत बड़ा नाम रहा अपने समय के, बहुत वधिया कबड्डी खेडी उन्होंने। सो तुहानू गुड़ती दादा जी ने दित्ती कबड्डी की, तो तुहाडा शौक कबड्डी सी जां मतलब कि तुहानू इधरों खिच होण करके होया भी दादा जी ने प्रेरित किया भी कबड्डी खेड, तो तुहाडा शौक कुछ होर सी? हाँ जी, उदा भी परिवारक तौर पर एक आप गुड़ती दें, भी मैनू दादा जी ने दी हुई है। तो मेरा शौक से भाजी बास्केटबॉल खेलना, मतलब कॉलेज स्कूल के प्लस टू बास्केटबॉल शुरू की, तो बास्केटबॉल खेलता मैं कॉलेज, मतलब कॉलेज भी बास्केटबॉल शुरू की। तो आप मेरी सोच से चलो बास्केटबॉल एक बहुत मतलब नैशनल लैवल और इंटरनेशनल भाजी लैवल की गेम आ, बहुत तगड़ी गेम आ। तो मेरी सोच से भाजी कि चंगे खेड के एक स्टेट लैवल या इंटर कॉलेज यूनिवर्सिटी खेड के चलो एक दस सर्टिफिकेट लैके चंगी नौकरी, मतलब हरेक बंद इच्छा होंगी चंगी नौकरी हो, बंद लाइफ बन जाए। हाँ जी, हाँ जी। मेरी उही सोच भाजी चलो नौकरी मिल जाए वधिया सरकारी मां, तो चलो लाइफ सैट हो जाएगी, बस आही सोच सी अपनी दा जी। बास्केटबॉल की सलाह जी। हाँ जी, हाँ जी। तो फिर कबड्डी है जी, तुम कि वजन तो शुरू की? मैं भाजी ओपन नहीं की शुरू, क्योंकि वजन एक उदा ना वजन तो शुरू करता भाई जरा काफ़ी मतलब छोटी उम्र जिदा 35 किलो शुरू कर दो, मतलब जिन्होंने कबड्डी शुरू की शुरू तो कबड्डी उन्होंने वजन करते, आप भाई चलो बास्केटबॉल खेलते खेलते सीधा ओपन जी आए हैं, एक हाइट करके वेट भी ज़्यादा सी, मौका भी नहीं मिला वेट खेलने का भाई जी। जी सीधा ओपन दे। हाँ जी जी। तो हुण तक भाई जी तुसीं कीड़ियां कीड़ियां टीमां दे विच खेड चुके हो, ओपन भी तो क्लब भी? ओपन भाजी क्लब तो भाजी मैं खेडिया इधरों अपने शहीद भगत सिंह कबड्डी क्लब सराला सेवरन भाजी की टीम है, तो पिंड और भाजी लगभग हरेक टीम से खेडिया है जी, जी। बाकी अपना ज़्यादातर चलो जोगिया की टीम चाह खेड का मौका मिले, शुरुआत मैं भी पिंड की टीम चुकी थी पिंड वाल खेड। हाँ जी, हाँ जी। तो पिंड के कितने खिलाड़ी थोड़े जी? पिंड के भाजी मेरे अपना नीटा, हाँ नीटा सोनिया बीरा अपना सोनी का भरा भोली है भाजी, ठीक है। तो बहरों एक अपने लाग पिंड ला लो भाजी बिंदु आ ज्योति आ कालगढ़ वाला, तो कोई शहरों मुंडिया बहुत सपोर्ट से भाजी, जिदा अपने एक फैमिली मैंबर से दो तीन मुंडे है, जनते नहीं है भाजी शिपू नहीं है और दो तीन सज्जन इदा करके भाजी जी जी। हाँ जी। अच्छा भाई हूँ तक फिर की कुछ जितया तुम? मैं चार मोटरसाइकिल जितते भाजी, पहला मोटरसाइकिल जितया मैं चकलों चो जिते दीपे भाई का, दुले भाई का बहुत ज़्यादा मतलब, तो एक पम्मे भाई का गंध नाल का बड़ा बहुत सहयोग से मोटरसाइकिल जिताने च, क्योंकि वो उत्ते मतलब उन्हें टीम वालों खेडा ही मैं पहला, तो दूजा मोटरसाइकिल भाई मैं चक सिद्धो के आपके गवांढ पिंडों, वो एक रीझ से भाई उतो जितने की एक, चलो महाराज ने की रीझ पूरी कर जितते। तीजा जिते भाई मैं बागे पुराने, चौथा भाई जिते दे दिने दिलबे खेडता है उधर भाई जी जी जी। हाँ जी। तो बाकी गल करिए एल सी डी वगैरह जा छले बूंदिया की? नहीं भाई जी, मैं नगद राशि जितया एक राज्य जितते 1,000 जी, एक भाई मचाकी मालसर तो 11,000
जी जी हाँ जी तो कई बार किसी रेट पर पैसे लगे होंगे फिर उदों भी की ट्राई रेट तो लगे भाई जफ्फिया लगे ही लख रुपया लगा सी दो जफ्फिया के औलखा के टूरनामेंट तो मतलब शुरुआत ही अजे मतलब उन्हें लख रुपया लगा ही मतलब हाँ जी वो दो लाए थे मैं सिकंदर माड़ी वाले जी हाँ जी जिते लख हाँ जी लख जिते वाह जी वाह क्या बात है जिस तरह भाई जी लंबे कद का पूरा फायदा उठाने बगल भरते हो परले पास मतलब कि मूहरों घेरने की कोशिश करते हो तो ये जे कह लिए दा की गल कर लीए तो ये कि सीखे ने दा भाई समझ लो आप जो भी है अज खड़े हैं जिनी को अपने मतलब जाँच हैगी कबड्डी की सारी अपने दादा जी करके आने उस्ताद उन्होंने ही अपने लगा दसे सब कुछ बाकी जिदा के खेडते उदा तो नवे नवे लगा आते जाते हैं हाँ जी बाकी जिन्ना भी हूँ तक सफर रहा कबड्डी का सारी वो जाँच भाई दादा जी सिखा गए जी दादा जी तुहानू किन्ना टाइम प्रैक्टिस करवाउंदे सी दादा जी भाई जी मैं तो उदो छोटा ही भाई मैनू तो नहीं इन्नी कराई इन्ना सी मैं जो मुंडिया नाल दिया करवाउंदे सी उन्होंने भाई जी मैं कर लैंदा सी बाद च जो मैं शुरुआत उदो मैं फिर दो दो घंटे कराते सवेरे शामी भी की कराते कि पहुँचाते रनिंग भाई जी वह दसते ही 40-45 मिनट रनिंग जरूर करो चलो असं इन्ना नहीं करते दादा चलो कह दी दे चलो छो बापू करके चलो अं भी 25 मिनट कर लेंगे भाई जी उन्हों का मनना है कि जिन जे रेडर भावें जो भावें जाफी आ 40-45 मिनट रनिंग जरूरी आ हरेक बंद हाँ जी हाँ जी बाकी एक टाइम जिम दसते कि एक टाइम जिम जरूर करो क्योंकि वेट पावर वास्ते जी, जी बाकी एक टाइम ग्राउंड भी करो उस टाइम वास्ते हाँ जी तो खुराक का की शड्यूल है थोड़ा जी खुराक भाजी जिमें दादा जी दसाया पहले ही चलो पहले तो अपने देसी खुराक ही है भाजी रगड़ा हो गया होर मतलब जो करे दुध मारे कृपा भाजी वाधू आ और दही मक्खन बाकी हूँ चलो आ गया भाजी वेट जो हाइट ज़्यादा करके वेट भी भाजी फिर मेनटेन करो चलो सप्लीमेंट हम लैन लग पे भाजी नाल चलो किसी बंद सलाह ना ले जाए चलो जिंदा साइड इफेक्ट ना हो हाँ जी तो वो हूँ सप्लीमेंट भी भाई यूज करी दा। नहीं बिल्कुल भाई कई बार माड़े बंद की सलाह भी मार दें हाँ जी भाई वो मतलब भाई हूँ मार्केट जिदा कम काफ़ी आ नकली आने लग पा उन्हें कई साइड इफेक्ट भाई स्किन पे जाते अंदरों गर्मी बहुत ज़्यादा हो जाती लीवर से पै जाते भाई जो भी आप एक गल रह दें कि जो एक योजा इदा काम करना कि सियाने बंद प्रोफेसनल की सलाह लैके करो हाँ जी क्योंकि उन्होंने पता होंगे कि चीज़ रीजनल कि चीज़ नकली आ अच्छा बी जी थोड़ी जिंदगी दे मैच जिन्हां दे विच पता लग्या होवे लोकां नूं भी सरदार चन्नण सिंह दा पोता जी जिहड़ा ग्राउंड दे विच अज जफ्फे ला रहा है तो इदां दे मैच ने जिहड़े उन्हां दा जिक्र भी जरूर करो मैच बी थोड़ा अपना दो टूरनामेंट ने चलो अपनी जिंदगी पहला औलखा खेडिया चलो उत्थे थोड़ी जी मतलब एक पछाण मिल गई थोड़ी जी चलो मुंडा अज वधिया बहुत बहुत खेडे भी उदन बहुत वधिया सी तो कोर्ट सुखी खेलता है उधर मैं औलखा टूरनामेंट से उदू भाई अपने चलो अमृत बस बसियां थोड़ा जहा मेल मिलाप होया भाई उन्होंने सद्या सवदी टूरनामेंट लुधियाने जिले च उदन असी चलो आधे वो असं गए चलो भाजी ने चलो काफ़ी ना है कबड्डी वाइफ का तो उन्होंने कि आपका वधिया प्रदर्शन करके आई गांव में चलो टूरनामेंट के सदे पत्र दवा वो महाराज ने सुनी उदो प्रदर्शन वधिया हो गया भाजी तो सैकेंड आ गए असी उदू बाद सा बस सफर चल पे भाजी जी जी उधरों बस टीम मतलब एक भरा वर्गे सारे यार मिल गए जोगियाल की टीम हाँ जी बस उदू बाद शुरुआत हो गई महीना दो महीने फिर जोगियाल जी खेडे गगन हाँ जी नहीं गगन भाजी अजे मतलब अजे रिकवरी कर रहे सट तो उन्हें अजे पहले ही छोटे ही स मतलब बी अभी जे मतलब ना ही स्टार स ना ही माड़े स मतलब नॉर्मल वधिया प्लेयर्स वधिया चलो कि उठ नवे उठते प्लेयर्स हाँ मैं सी गगन का छोटा वीर सोना सी मनी सी इंदरजीत तूफान से जोगेली अरूपा से बस अं पांच छे जने होंगे एक मुंडा भेजा होता एक मुंडा होर हो बस आई मुंडे होंगे सर बस भाई कोई बारो मैं कला हों कई रेडर खड़ा मिल जाए तो खड़ा लीजा ही बाद साढ़े ज्योति खेडन लग पे कलगड़ा पक्के तौर पर तो बस अं रहे भाजी बाद फिर गगन भाजी होनी आ गए जो नवंबर ज एंड तो मतलब खेडन लग पे फिर अभी भाई नैलियर भी खेडन लग पे कीपर भी खेड लग पे फिर चलो टीम थोड़ी स्ट्रोंग हो गई थोड़ी होर तो भाई का वजन कि मेरा भाई इस टाइम 1.10 आ जी हाँ पिछले जो मैचों मेरा भी थोड़ा जहा मतलब अजे घट सी कि चलो सोच थोड़ी वेट अप करके थोड़ा खेडा जी हाँ जी अच्छा भाई बारला टूर लगे कोई थोड़ा भाई लग टूर लगना सी कि न्यूजीलैंड भी लगना सी तो कनेडा भी लगा सी ये तो मतलब दोवें का श्योर से कि लगना ही लगना क्योंकि कैनेडा न्यूजीलैंड के साडे वीजे लग चुके सी मतलब अं टिक सू टिकटा लैनिया सी बस अं हो तो बस वो बाद च थोड़ा करोना करके फ्लाइटा बंद हो गई जे 5-20 दिन पहले टिकटा लैके चले जाते फिर चलो उत्थे ही होना सी इस टाइम भी यही कि बाकी वीजे तो न्यूजीलैंड के कनेडा भाई पक्के सी साडे वो तो करोना करके चलो बाकी सारे नाल ही है भाजी हाँ बिल्कुल भाई पहले ही जाना सी हाँ
ਤੇ ਲੋਕਡਾਊਨ ਨੇ ਤਾਂ ਦੇਖੋ ਸਭ ਦੇ ਕੰਮ ਹੀ ਨਹੀਂ ਚੱਲੇ, ਨਾਲੇ ਆਪਾਂ ਭਾਈ ਕਿਹੜਾ ਇਕੱਲੇ ਇੱਥੇ ਬੈਠੇ, ਸੋ ਸਾਰੇ ਨਾਲ ਹੀ ਜੇ ਦੁੱਖ ਤਾਂ ਹੁੰਦਾ ਜੀ ਭਾਈ ਇਕੱਲੇ ਤੇ ਰਹਿ ਜਾਈਏ। ਹਾਂਜੀ ਜੋ ਉਮਰ ਪਰਮਾਤਮਾ ਦੀ ਸੋਚ ਚੰਗੇ ਸੋਚਦਾ ਬਿਲਕੁਲ। ਹਾਂਜੀ ਬਿਲਕੁਲ। ਅੱਛਾ ਬਈ ਜਿਸ ਤਰ੍ਹਾਂ ਪ੍ਰੇਰਣਾ ਤੁਹਾਨੂੰ ਦਾਦਾ ਜੀ ਦੀ ਸਤਿਕਾਰਯੋਗ, ਅਤੇ ਉਸ ਤੋਂ ਬਾਅਦ ਗੱਲ ਕਰੀਏ ਜਦੋਂ ਗਰਾਊਂਡਾਂ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਕਿਹੜੇ ਖਿਡਾਰੀ ਤੋਂ ਕਿਸੇ ਮੈਚ ਦੇ ਵਿੱਚ ਪ੍ਰਭਾਵਿਤ ਹੋਏ ਵੀ ਯਾਰ ਆਪਣਾ ਵੀ ਇਹਨਾਂ ਵਾਂਗੂ ਨਾ ਹੋਵੇ? ਨਾ ਭਾਜੀ ਇੱਕ ਹੁੰਦਾ ਮਤਲਬ ਨਾ ਖੁਸ਼ੀ ਜਿੱਦਾਂ ਪਾਲੇ ਭਾਜੀ ਹੋਣੀ ਭਾਈ ਉਹ ਬੈਸਟ ਜਾਂ ਆਪਣੇ ਤੌਰ ਮਨ ਪਸੰਦੀਦਾ ਜਾਫੀ ਹੋਵੇ, ਜਿੱਦਾਂ ਗਗਨ ਭਾਜੀ ਜੋਗਲੇ ਉਹ ਪਸੰਦੀਦਾ ਰੇਡਰ ਹੈ ਆਪਣਾ, ਬਹੁਤ ਪ੍ਰਭਾਵਿਤ ਭਾਜੀ ਉਹਨੇ ਨਾ ਇੱਕ ਮਤਲਬ ਦੁਨੀਆ ਅੱਗੇ ਜਿਵੇਂ ਅੱਗੇ ਪਿੱਛੇ ਫਿਰਦੀ ਹੁੰਦੀ ਆ ਭਾਈ, ਚਲੋ ਅਸੀਂ ਤਾਂ ਨਾ ਕੋਲੇ ਰਹੀ ਦਾ ਦੇਖੀ ਰਹੀ ਦੁਨੀਆ ਇੱਕ ਸਭਦਾ ਪਾਗਲ ਹੀ ਹੋ ਜਾਂਦੀ ਉਹਨੂੰ ਪਿੱਛੇ ਕੀ ਫੋਟੋ ਕਰਾ ਲਓ ਭਾਜੀ ਫੋਟੋ ਕਰਾ ਲਓ ਕਿੱਦਾਂ ਇੱਕ ਜੇ ਉਹਦਾ ਨਾਮ ਹੈ ਤਾਂ ਹੀ ਜਿੱਥੇ ਜਾਂਦੇ ਨੇ ਪਛਾਣਦੇ ਨੇ ਇੱਜ਼ਤ ਦਿੰਦੇ ਨੇ, ਤੋ ਭਾਈ ਸੋਚ ਸੀ ਚਲੋ ਦਾਦਾ ਜੀ ਨਾਲ ਰਹੇ ਹਾਂ, ਦਾਦਾ ਜੀ ਕਾਫੀ ਸਤਿਕਾਰ ਦਿੰਦੇ ਸੀ ਜਿੱਦਾਂ ਮਾਝੇ ਚਲੇ ਜਾਈਏ ਕਾਫੀ ਥਾਂ ਗਏ ਉੱਧਰ ਅੱਛਾ ਹੀ ਸਾਨੂੰ ਇਹਦਾ ਸਤਿਕਾਰ ਮਿਲੇ ਨਾ ਬਣੇ ਸਾਡਾ, ਅਤੇ ਫਿਰ ਬਸ ਇੱਦਾਂ ਹੀ ਭਾਅ ਜੀ ਪਾਲੇ ਭਾਈ ਆਪਣਾ ਬੈਸਟ ਜਾਫੀ ਰਿਹਾ ਅਤੇ ਬੈਸਟ ਰੇਡਰ ਭਾਅ ਜੀ ਆਪਣਾ ਗਗਨ ਭਾਅ ਜੀ। ਜੀ ਜੀ ਇਹ ਆ ਗਏ ਤੁਹਾਡੇ ਮਨਪਸੰਦ, ਪਰ ਕਈ ਵਾਰੀ ਨਾ ਬੰਦੇ ਦੇ ਜਦੋਂ ਆਪਾਂ ਮੈਚ ਦੇਖਦੇ ਹਾਂ ਕਿਸੇ ਦੇ ਜਾਂ ਤੁਸੀਂ ਦਾਦਾ ਜੀ ਦੇ ਨਾਲ ਗਏ ਹੋ ਅਤੇ ਉੱਥੇ ਤੁਸੀਂ ਦੇਖਿਆ ਹੋਵੇ ਵੀ ਯਾਰ ਉਹ ਖਿਡਾਰੀ ਆ ਵੀ ਜੀ ਇਹਦੇ ਵਾਂਗੂ ਆਪਣਾ ਵੀ ਨਾ ਹੋਵੇ, ਤੁਹਾਡਾ ਆਈਡੀਅਲ ਆਪਾਂ ਮੰਨ ਲਈਏ ਜੀ? ਆਈਡਲ ਭਾਈ ਆਪਣੇ ਦਾਦਾ ਜੀ ਸੀ, ਆਈਡਲ ਤਾਂ ਕੋਈ ਪਲੇਅਰ ਨਹੀਂ ਹੈਗਾ, ਆਈਡਲ ਚਲੋ ਉਹ ਪਸੰਦੀਦਾ ਜਾਫੀ ਚਲੋ ਆਪਾਂ ਦੱਸ ਨਾ ਉਹ ਤਾਂ ਗੱਲ ਵੱਖ ਹੈ ਜੀ, ਪਸੰਦ ਆਈਡਲ ਭਾਈ ਦਾਦਾ ਜੀ ਸੀ ਆਪਣੇ। ਜੀ ਜੀ ਹਾਂਜੀ ਜਿੱਦਾਂ ਉਹਨਾਂ ਏਰੀਏ 'ਚ ਸਤਿਕਾਰ ਉਹਨਾਂ ਮਿਲਦਾ ਇੱਕ ਮਤਲਬ ਵੱਖਰੇ ਪਛਾਣ ਉਹਨਾਂ ਦੀ ਉੱਦਾਂ ਆਪਣੇ ਭਾਈ ਆਪਣੇ ਦਾਦਾ ਜੀ। ਜੀ ਹਾਂਜੀ। ਅੱਛਾ ਭਾਈ ਇਹ ਮਾਨ ਸਨਮਾਨ ਕਿੰਨੇ ਕੁ ਹੋਏ ਹੁਣ ਤੱਕ ਤੁਹਾਡੇ? ਨਹੀਂ ਮਾਨ ਸਨਮਾਨ ਭਾਜੀ ਨਹੀਂ ਹੋਏ, ਇੱਕ ਰੀ ਭਾਜੀ ਪਾਲੇ ਭਾਈ ਨੇ ਕੱਪ ਦਿੱਤਾ ਸੀ 3 ਫੁੱਟ ਆਪਦੇ ਸਰਾਲਵਾਂ ਕੱਪ 'ਤੇ, ਉੱਦਾਂ ਮਾਨ ਸਨਮਾਨ ਨਹੀਂ ਹੋਇਆ ਕੋਈ ਪਾਲਾ। ਹਾਂਜੀ ਭਾਈ ਸਰਾਲਵਾਂ ਕੱਪ 'ਤੇ ਦਿੱਤਾ ਸੀ ਉਹਨਾਂ ਨੇ। ਜੀ ਜੀ ਹਾਂਜੀ। ਅੱਛਾ ਬਾਈ ਦੇ ਸ਼ੌਂਕ ਕੀ ਰੱਖਿਆ ਕਬੱਡੀ ਤੋਂ ਬਿਨਾਂ ਹੋਰ? ਸ਼ੌਂਕ ਭਾਜੀ ਇੱਕ ਬਸ ਜਾਨਵਰਾਂ ਦੇ ਥੋੜ੍ਹਾ ਬਹੁਤਾ, ਬਾਕੀ ਗੱਡੀਆਂ ਦਾ ਭਾਜੀ। ਜੀ ਹਾਂਜੀ। ਜਾਨਵਰ ਕਿਹੜੇ ਰੱਖੇ ਆ ਜੀ? ਜਾਨਵਰ ਆਇਆ ਭਾਜੀ ਕਬੂਤਰ ਹੀ ਰੱਖੇ ਆ, ਖਰਗੋਸ਼ ਵੀ ਰੱਖੇ ਆ, ਬਿੱਲੀਆਂ ਵੀ ਰੱਖੀਆਂ ਜੀ, ਅਤੇ ਕੁੱਤਾ ਵੀ ਰੱਖਿਆ ਭਾਜੀ। ਜੀ ਜੀ ਹਾਂਜੀ। ਵੀ ਨਾਲ ਨਾਲ ਜਦੋਂ ਵਿਹਲਾ ਟਾਈਮ ਬਸ ਸ਼ੌਂਕ ਹੀ ਭਾਜੀ, ਬਸ ਮੈਨੂੰ ਨਹੀਂ ਭਾਜੀ ਸਾਰੀ ਫੈਮਿਲੀ ਨੇ ਇਸ ਚੀਜ਼ ਸ਼ੌਂਕ ਹੈ ਜੀ, ਜੇ ਮੈਂ ਨਹੀਂ ਮੈਨੂੰ ਇਕੱਲੇ ਸ਼ੌਂਕ, ਫਾਦਰ ਮਦਰ ਨੂੰ ਵੀ, ਫਾਦਰ ਨੂੰ ਵੀ, ਪਰ ਦਾਦਾ ਜੀ ਨੂੰ ਵੀ, ਇੱਦਾਂ ਇਹ ਚੀਜ਼ਾਂ ਨੂੰ ਉੱਦਾਂ ਵੀ ਸਾਡਾ ਨਾ ਇੱਕ ਮੋਹ ਜਿਹਾ ਬਣਿਆ, ਬਿੱਲੀਆਂ ਦਾ ਕੋਨਫੀਡੈਂਸ ਭਾਜੀ ਸਾਰਾ ਮੇਰੇ ਜੰਮਣ ਤੋਂ ਪਹਿਲਾਂ ਹੀ ਘਰੇ ਰੱਖੀਆਂ ਹੋਈਆਂ ਜੀ, ਬਸ ਸਾਰੀ ਫੈਮਿਲੀ ਸ਼ੌਂਕ ਹੈ, ਮੈਨੂੰ ਇਕੱਲੇ ਨਹੀਂ ਸ਼ੌਂਕ। ਹਾਂਜੀ। ਅਤੇ ਜਾਨਵਰ ਰੱਖਣ ਦਾ ਸ਼ੌਂਕ ਹੈ? ਹਾਂਜੀ ਸ਼ੌਂਕ, ਸਾਰੇ ਪਰਿਵਾਰ ਨੂੰ ਸ਼ੌਂਕ ਭਾਅ ਜੀ, ਬਾਕੀ ਗੱਡੀਆਂ ਮੈਨੂੰ ਸ਼ੌਂਕ ਹੈ, ਕਰਦਿਆਂ ਦੀ ਸ਼ੌਂਕ ਹੈਗਾ, ਬਾਕੀ ਜਾਨਵਰਾਂ ਦਾ ਸਾਰਿਆਂ ਨੂੰ ਸ਼ੌਂਕ ਸਾਡੇ। ਅੱਛਾ ਫਰੀ ਟਾਈਮ ਫਿਰ ਕੀ ਕਰਦੇ ਹੋ ਤੁਸੀਂ, ਜਿਵੇਂ ਹੁਣ ਤਾਂ ਲੋਕਡਾਊਨ ਨੇ ਤਾਂ ਸਾਰੇ ਘਰੇ ਬਿਠਾ ਕੇ ਨੇ? ਫਰੀ ਟਾਈਮ ਭਾਅ ਜੀ ਬਸ ਕੁਛ ਨਹੀਂ, 2 ਟਾਈਮ ਤਾਂ ਚਲੋ ਉਹਦਾ ਗਰਾਊਂਡ ਤਾਂ ਚਲੋ ਜਾਣਾ ਹੀ ਜਾਣਾ ਭਾਅ ਜੀ, ਜ਼ਰੂਰੀ ਆ ਪਲੇਅਰ ਬੰਦੇ ਨੂੰ। ਹਾਂਜੀ। ਬਸ ਹੁਣ ਤਾਂ ਭਾਅ ਜੀ ਪਬਜੀ ਖੇਡ ਲਈ ਦੀ ਔਰ ਕੋਈ ਨਹੀਂ, ਫਰੀ ਟਾਈਮ ਹੁਣ ਸੁੱਤਾ ਵੀ ਨਹੀਂ ਜਾਂਦਾ ਭਾਅ ਜੀ ਉਹਨਾਂ ਟਾਈਮ, ਬਾਹਲਾ ਟਾਈਮ। ਅਤੇ ਖੇਤੀਬਾੜੀ ਦੇ ਕੰਮ ਵਗੈਰਾ? ਖੇਤੀ ਉਹ ਭਾਅ ਜੀ ਚਲੋ ਹੁਣ ਫਰੀ ਹੋ ਗਏ ਹਾਂ ਕਰਕੇ, ਉਹਦਾ ਲਾ ਝੋਨਾ ਵੀ ਲੱਗ ਗਿਆ ਭਾਅ ਜੀ, ਬਾਸਪਤੀ ਵੀ ਲੱਗ ਗਈ, ਬਸ ਹੁਣ ਤਾਂ ਰੇਹ ਸਪਰੇ ਉਹ ਚਲੋ ਬੰਦਿਆਂ ਨੇ ਪਾ ਦੇਣੀ ਹੈ, ਅਤੇ ਬਸ ਹੁਣ ਤਾਂ ਬਸ ਭਾਅ ਜੀ ਘਰੇ ਵਿਹਲੇ ਹਾਂ, ਦੋ ਮਿਹਨਤੀ ਆ, ਬਸ ਮਿਹਨਤ ਤੋਂ ਫਰੀ ਪਬਜੀ ਖੇਡ ਲਈ ਦੀ ਹੋਰ ਕੁਛ ਨਹੀਂ ਕਰੀਏ, ਹੋਰ ਕਰੀਏ ਕਿ ਭਾਅ ਜੀ ਇਹਨਾਂ ਜਿਹੜਾ ਬੰਦਾ ਤੁਰਨ ਫਿਰਨ ਵਾਲਾ ਉਹਦੇ ਘਰ ਨਹੀਂ ਬੈਠਾ ਜਾਂਦਾ, ਤੁਸੀਂ ਵੀ ਸਿਆਣੇ, ਤੁਸੀਂ ਵੀ ਅਕਸਰ ਬਾਹਰ ਅੰਦਰ ਜਾਂਦੇ ਰਹਿੰਦੇ ਟੂਰਨਾਮੈਂਟ, ਬੈਠਾ ਨਹੀਂ ਜਾਂਦਾ ਘਰੇ ਭਾਅ ਜੀ। ਪਰ ਪਬਜੀ ਦੀ ਗੇਮ ਦਾ ਅਤੇ ਜਿਹੜੀ ਤੁਹਾਡੇ ਵਾਲੀ ਗੇਮ ਹੈ ਇਹਨਾਂ ਦਾ ਜਿੰਨਾ ਕਹਿ ਦਈਏ ਓਨਾ ਹੀ ਫਰਕ ਹੈ ਜੀ? ਹਾਂ ਉਹ ਭਾਅ ਜੀ ਫਰੀ ਟਾਈਮ ਕੁਛ ਤਾਂ ਕਰਨਾ ਫਿਰ ਹੁਣ, ਕਿ ਘਰੇ ਹੁਣ ਆਪਾਂ ਵੱਧ ਤੋਂ ਵੱਧ 3-4 ਜੇ ਸਵੇਰੇ ਸੌਂ ਜਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਹਾਂਜੀ ਉਹ ਫਿਰ ਇੱਦਾਂ ਸੁੱਤਾ ਆਪਣੀ ਭਾਅ ਸਾਰੀ ਦੇ ਸੁੱਤੇ ਰਹੀਏ, ਉੱਦਾਂ ਵੀ ਸਰੀਰ ਫਿਰ ਅਪਸੈਟ ਹੀ ਹੋ ਜਾਂਦਾ, ਅਤੇ ਫਰੀ ਟਾਈਮ ਕੁਛ ਤਾਂ ਭਾਅ ਜੀ ਕਰਨਾ ਹੀ ਪੈਂਦਾ। ਅੱਛਾ ਭਾਅ ਜੀ ਅਸੀਂ ਅੱਜ ਆਏ ਹਾਂ ਹਾਂਜੀ ਤੁਹਾਡੇ ਇਲਾਕੇ ਦੇ ਵਿੱਚ, ਹਾਂਜੀ ਮੇਰਾ ਖਿਆਲ ਵੀ 200 ਕਿਲੋਮੀਟਰ ਚੱਲ ਕੇ, 225 ਚਲੋ ਇੱਥੇ ਨਾ ਪੈ ਗਿਆ ਹੋਊਗਾ, ਅਸੀਂ ਤਾਂ ਅੱਜ ਆਏ ਹਾਂ, ਸਾਨੂੰ ਅੱਜ ਲੱਗਿਆ ਪਤਾ ਨਹੀਂ ਕਿੱਡੀ ਕੁ ਦੂਰ ਜਾ ਕੇ ਪੰਗਾ ਲੈ ਲਿਆ ਸੀ, ਬਿਲਕੁਲ ਪਾਕਿਸਤਾਨ ਦੇ ਬਾਰਡਰ 'ਤੇ ਬਾਰਡਰ 'ਤੇ, ਜਦੋਂ ਤੁਸੀਂ ਮਤਲਬ ਐਡੀ ਦੂਰ ਸਾਡੇ ਇਲਾਕੇ ਦੇ ਵਿੱਚ ਉੱਧਰ ਪਟਿਆਲਾ ਏਰੀਆ ਇੱਧਰੋਂ ਅੰਮ੍ਰਿਤਸਰ ਸਾਈਡ ਕਹਿ ਲਈਏ ਜਾਂ ਸਾਰੇ ਪਾਸੇ ਤੁਸੀਂ ਕਬੱਡੀ ਖੇਡਣ ਜਾਂਦੇ ਹੋ, ਤਾਂ ਫਿਰ ਤੁਸੀਂ ਕਿਸ ਹਿਸਾਬ ਨਾਲ ਆਪਣਾ ਜਿਹੜਾ ਟਾਈਮ ਮੇਨਟੇਨ ਕਰਦੇ ਹੋ, ਰਸਤੇ 'ਚ ਰਹਿੰਦੇ ਹੋ ਜਾਂ ਕੀ ਕਰਦੇ ਹੋ? ਨਹੀਂ ਬਾਈ ਮੈਂ ਰਹਿੰਦਾ ਵਿੱਚੋਂ ਰਿਹਾ, ਮੈਂ ਕਿਤੇ ਬਸ ਜੋਗ ਗਗਨ ਦਾ ਜ਼ਰੂਰ ਰਹਿੰਦਾ ਰਿਹਾ, ਉਹ ਵੀ ਚਲੋ ਆਪਣੇ ਇੱਕ ਪਿਆਰ ਉਹਨਾਂ ਨਾਲ ਇੱਕ ਉੱਦਾਂ ਵੀ ਬਹੁਤ ਪੈ ਗਿਆ ਭਾਅ ਜੀ, ਇੱਕ ਰਿਸ਼ਤੇਦਾਰੀ ਕਰਕੇ ਉਹਨਾਂ ਕੋਲ ਰਹਿੰਦਾ ਰਿਹਾ, ਉਹ ਵੀ ਤਾਂ ਉਹ 2-3 ਵਾਰ ਰਿਹਾ ਕਿਉਂਕਿ ਅਗਲੇ ਦਿਨ ਅਸੀਂ ਫਿਰ ਇਕੱਠਿਆਂ ਖੇਡਣਾ ਹੁੰਦਾ ਸੀ, ਉਦੋਂ ਉੱਦਾਂ ਮੈਂ ਭਾਅ ਜੀ ਚਾਰ ਵਾਰੀ ਘਰੇ ਆਉਂਦਾ ਰਿਹਾ, ਮੈਂ ਇਕੱਲਾ ਕਈ ਪਹਿਲਾਂ ਤਾਂ ਮੈਂ ਲਗਭਗ ਜਨਵਰੀ ਤੱਕ ਭਾਅ ਜੀ ਜਨਵਰੀ ਤੱਕ ਮੈਂ ਇਕੱਲਾ ਸਾਂ, ਮਤਲਬ ਇਕੱਲੇ ਗੱਡੀ ਚਲਾ ਕੇ ਲਿਆਉਣੀ, ਉੱਦਾਂ ਜੇ ਮੁੰਡਾ ਨਾਲ ਚਲੇ ਜਾਣਾ ਠੀਕ ਆ, ਅਤੇ ਇਕੱਲੇ ਨੇ ਗੱਡੀ ਚਲਾ ਕੇ ਲਿਆਉਣੀ, ਬਾਅਦ 'ਚ ਥੋੜ੍ਹਾ ਫਰਵਰੀ ਤੋਂ ਬਾਅਦ ਕੱਪ ਸ਼ੁਰੂ ਹੋ ਗਏ, ਫਿਰ ਇੱਕ ਮੁੰਡਾ ਗੱਡੀ ਚਲਾਉਣ ਲੱਗ ਪਿਆ ਨਾਲ, ਉਹਨੂੰ ਮੈਂ ਕਦੋਂ ਉਹਦਾ ਖਰਚਾ ਪਾਣੀ ਦੇ ਦੇਣਾ, ਉਹਨੇ ਗੱਡੀ ਮੇਰੀ ਚਲਾ ਕੇ ਲੈ ਜਾਣੀ, ਗੱਡੀ ਲੈ ਜਾਣੀ ਚਲਾ ਕੇ। ਅਤੇ ਪਿੰਡ ਵਾਲੇ ਟੂਰਨਾਮੈਂਟ ਖੇਡ ਕੇ ਵਧੀਆ ਲੱਗਦਾ ਹੈ ਜਾਂ ਕਲੱਬਾਂ ਵਾਲੇ?
ਮਹਾਰਾਜ ਸੁੱਖ ਰਹੇ 60 ਵਜੇ ਲੰਮੀ ਖੇਡੀਏ ਔਰ ਐਕਸਪੀਰੀਅੰਸ ਵੱਧ ਜਾਏਗਾ ਭਾਅ ਜੀ। ਨਵੇਂ ਪਲੇਅਰ ਹੁੰਦਾ ਕਿ ਥੋੜ੍ਹਾ ਨਵਾਂ ਪਲੇਅਰ ਜਦੋਂ ਵੱਡੇ ਪਲੇਅਰ ਨੇ ਥੋੜ੍ਹਾ ਚੱਕਦਾ ਭਾਅ ਜੀ। ਹੁਣ ਜਿੱਦਾਂ ਹੁਣ ਭਾਅ ਜੀ ਸਾਡੇ ਨਾਲ ਚੈਨ 'ਚ ਹੁਸ਼ਿਆਰਾ ਹੈ, ਬੋਪਰ ਹੈ ਵਾਲਾ, ਆਪਣਾ ਪਾਲੇ ਭਾਅ ਜੀ ਆ, ਜੌਲ ਅਰਮਿਦੀ ਵਾਲਾ, ਵਿੱਕੀ ਹਰ, ਉਹ ਭਾਅ ਜੀ ਸੀਨੀਅਰ ਪਲੇਅਰ ਆ। ਹਾਲੇ ਜਿਤਾਉਂਦੇ ਨਹੀਂ ਉਹ ਭਾਅ ਜੀ, ਸੀਨੀਅਰ ਪਲੇਅਰ ਆ ਕਿ ਅੱਧਾ ਭਰਾਵਾਂ ਵਾਂਗੂ ਛੋਟੇ ਭਰਾ ਵਾਂਗੂ ਨਾਂ ਰੱਖਦੇ ਆ, ਪਰ ਉਹ ਇੱਕ ਫਿਰ ਝਾਕ ਰਹਿੰਦੀ ਯਾਰ ਕਿ ਐਡੇ ਵੱਡੇ ਪਲੇਅਰ ਆ। ਹੁਣ ਪਾਲੇ ਭਾਅ ਜੀ ਦੇ ਪਿੱਛੇ ਭਾਅ ਜੀ ਇੰਨੀ ਦੁਨੀਆ ਫੋਟੋ ਖਿਚਾਉਣ ਪਿੱਛੇ, ਅਸੀਂ ਇੱਕ ਬੰਦੇ ਨਾਲ ਖੜੇ ਹਾਂ ਉਹਦੇ, ਐਡੇ ਵੱਡੇ ਪਲੇਅਰ ਇੱਕ ਥੋੜ੍ਹਾ ਝਾਕ ਜਾਣੇ ਪਿੰਡ ਵਾਲੇ ਇਹ ਚੱਕਰ ਹੁੰਦਾ ਭਾਅ ਜੀ, ਕੋਈ ਪਰਵਾਹ ਨਹੀਂ ਕਿਸੇ ਦੀ, ਕੋਈ ਆਪਦਾ ਆਪਦਾ ਖੁੱਲ੍ਹ ਕੇ ਖੇਡਣਾ ਭਾਅ ਜੀ, ਕੋਈ ਰੋਕ ਟੋਕ ਵਾਲਾ ਬੰਦਾ ਹੈ ਨਹੀਂ। ਹਾਂਜੀ ਉੱਥੇ ਥੋੜ੍ਹਾ ਰੋਕਦਾ ਉੱਥੇ ਭਾਅ ਜੀ ਕੋਈ ਨਹੀਂ ਸਾਨੂੰ ਕੋਈ, ਪਰ ਇਹਨਾਂ ਥੋੜ੍ਹਾ ਫਿਰ ਦਿਲ 'ਚ ਝਾਕ ਜਾ ਰਹਿੰਦਾ ਯਾਰ, ਕਿਉਂਕਿ ਅੱਗੋਂ ਵੀ ਭਾਅ ਜੀ ਉਹ, ਕਿਉਂਕਿ ਕੱਪਾਂ ਭਾਅ ਜੀ ਕਰੀਮ ਖੇਡਦੀ ਹੈ। ਹਾਂਜੀ ਇਸ ਕਰਕੇ ਉਹ ਫਿਰ ਤਾਂ ਝਾਕ ਉਹਨੇ ਉਸ ਕਰੀਮ, ਉਹਦਾ ਰੇਡਰ ਦਾ ਕੋਈ ਡਰ ਨਹੀਂ ਹੁੰਦਾ, ਆਪਦੇ ਜਾਫੀ ਦਾ ਥੋੜ੍ਹਾ ਝਾਕ ਹੁੰਦਾ ਯਾਰ, ਕੋਈ ਭੱਜ ਗਿਆ ਕੋਈ ਸੀਨੀਅਰ ਕੀ ਪ੍ਰਭਾਵ ਪਵੇਗਾ। ਪਿੰਡ ਵਾਰ ਭਾਈ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਜੋਗਿਆ 'ਚ ਲਗਭਗ ਖੇਡਿਆ ਉਹ ਭਰਾਵਾਂ ਵਰਗੇ ਹੈਗੇ ਸਾਰੇ ਭਾਅ ਜੀ, ਕੋਈ ਰੋਕ ਟੋਕ ਹੁੰਦੀ ਨਹੀਂ। ਹਾਂਜੀ ਉੱਥੇ ਥੋੜ੍ਹਾ ਆਪਦਾ ਖੁੱਲ੍ਹ ਕੇ ਖੇਡੀ ਦਾ ਗੁੱਸੇ ਥੋੜ੍ਹਾ ਜਿਹਾ। ਹਾਂਜੀ ਅੱਛਾ ਭਾਈ, ਜਿਵੇਂ ਇਸ ਵਾਰੀ ਟੈਸਟ ਹੋਏ ਆ, ਹਾਂਜੀ ਡੋਪ ਟੈਸਟ ਵੀ ਹੋਇਆ, ਦੂਸਰੇ ਵੀ ਹੋਇਆ, ਉਹ ਤੁਸੀਂ ਦਿੱਤੇ ਟੈਸਟ ਸਾਰੇ? ਹਾਂ ਮੈਂ ਭਾਈ ਦੇਖ ਕੇ ਆਇਆ, ਮੈਂ ਅਤੇ ਦੁੱਲੇ ਭਾਈ ਉਦਣ ਇਕੱਠੇ ਗਏ ਹਾਂ, ਸਾਡੇ ਤੋਂ ਦੁੱਲੇ ਭਾਈ ਪਹਿਲੋਂ, ਦੁੱਲੇ ਭਾਈ ਨੇ, ਪੰਮੀ ਭਾਈ ਨੇ ਗਾਇਆ, ਸਾਨੂੰ ਫੋਨ ਕੀਤਾ ਕਿ ਆ ਜਾਓ, ਉਹ ਸਾਡੇ ਪਹਿਲੋਂ ਦੇ ਆ ਘੰਟਾ, ਅਸੀਂ ਬਾਅਦ 'ਚ ਦੇ ਕੇ ਆਏ ਅਸੀਂ। ਹਾਂਜੀ ਟੈਸਟ ਦਿੱਤੇ ਆ ਸਾਰੇ ਅਤੇ ਰਿਜ਼ਲਟ ਆ ਗਏ? ਹਾਂ ਰਿਜ਼ਲਟ ਭਾਅ ਜੀ ਉਹ ਤਾਂ ਬਾਹਰ ਜਾਣ ਤੋਂ ਪਹਿਲਾਂ ਆਉਣੇ ਸੀ ਭਾਅ ਜੀ, ਹਜੇ ਉਹ ਦੁਬਾਰਾ ਫਿਰ ਆਉਣੇ ਸੀ ਟੈਸਟ, ਜਿੰਨਾ ਬਾਹਰ ਜਾਣਾ ਟੈਸਟ ਫਿਰ ਇੱਕ ਹੀ ਹੋਣੇ ਸੀ ਜੀ, ਉਹ ਫਿਰ ਟੈਸਟ ਉਹਨਾਂ ਨੇ ਕੰਪੈਰੀਜ਼ਨ ਕਰਨਾ ਸੀ ਇੱਕ ਦੂਜੇ ਨਾਲ, ਮਤਲਬ ਜੇ ਜਿੰਨਾ ਕੈਨੇਡਾ ਜਾਣਾ ਸੀ ਉਹਨਾਂ ਟੈਸਟ ਫਿਰ ਹੋਣੇ ਸੀ ਜੀ। ਜੀ ਹਾਂਜੀ ਮਤਲਬ ਦੁਬਾਰਾ ਟੈਸਟ ਹੋਣੇ ਸੀ, ਦੁਬਾਰਾ ਫਿਰ ਟੈਸਟ ਹੋਣੇ ਸੀ ਜੀ। ਅੱਛਾ ਜਿਸ ਤਰ੍ਹਾਂ ਬਾਈ ਜੀ ਦਾਦਾ ਜੀ ਦਾ ਕਹਿ ਲਈਏ, ਤੁਸੀਂ ਸਾਥੀ ਖਿਡਾਰੀ ਪਾਲੇ ਬਾਈ ਦਾ ਜ਼ਿਕਰ ਕੀਤਾ, ਦੁੱਲੇ ਦਾ ਜ਼ਿਕਰ ਕੀਤਾ, ਗਗਨ ਦਾ ਜ਼ਿਕਰ ਕੀਤਾ, ਅਤੇ ਇਸ ਤੋਂ ਇਲਾਵਾ ਤੁਹਾਨੂੰ ਹੋਰ ਸਹਿਯੋਗ ਕਿੰਨਾ ਕਿੰਨਾ ਮਿੱਤਰ ਸੱਜਣਾ ਦਾ ਜਾਂ ਸਾਥੀ ਖਿਡਾਰੀਆਂ ਦਾ ਰਿਹਾ? ਪਿੰਡ ਦੀ ਟੀਮ ਦਾ ਭਾਅ ਜੀ ਰਿਹਾ ਆਪਣਾ, ਪਿੰਡ ਦਾ, ਕਿਉਂਕਿ ਸ਼ੁਰੂਆਤ ਪਿੰਡ ਦੀ ਟੀਮ 'ਚ ਖੇਡੀ ਆ, ਪਿੰਡ ਦੀ ਟੀਮ ਮਤਲਬ ਸੰਯੋਗ ਇੱਦਾਂ ਰਿਹਾ ਕਿ ਦੋ ਵਿੱਚੋਂ ਬੰਦੇ ਹੈਗੇ ਸੀ ਕਿ ਚਲੋ ਯਾਰ ਸਾਹੀ ਖੇਡੀਏ ਨਾ ਖੇਡੀਏ ਤੂੰ ਉਹਦਾ ਖੇਡ ਕੋਈ ਚੱਕਰ ਨਹੀਂ, ਇਹ ਟੈਨਸ਼ਨ ਨਾ ਲਈ ਕਿ ਮੈਂ ਤੂੰ ਤਗੜਾ ਆ ਗਿਆ ਤੂੰ ਪਿੰਡ ਦੀ ਟੀਮ 'ਚ ਖੇਡ ਲੈਂਦੇ, ਕਹਿੰਦਾ ਤੂੰ ਜੇ ਤੂੰ ਜਿੱਦਾਂ ਪਿੰਡ ਦੀ ਟੀਮ ਬਣਾਉਣੀ ਅਸੀਂ ਦੱਸਦਾ ਕਰਾਂਗੇ, ਬਾਕੀ ਤੂੰ ਉਹਦਾ ਖੁੱਲ੍ਹ ਕੇ ਖੇਡ ਜਿੱਦਾਂ ਖੇਡਣਾ। ਉਹਨਾਂ ਦਾ ਉੱਦਾਂ ਵੀ ਮਤਲਬ ਲਗਾ, ਬਾਪੂ ਜੀ ਜਾਣ ਤੋਂ ਬਾਅਦ ਚਾਚਾ ਦੀ ਬਹੁਤ ਸਪੋਰਟ ਹੋਈ, ਮੈਂ ਚਲੋ ਸੋਚਿਆ ਦਾਦਾ ਜੀ ਗੁਜ਼ਰ ਗਿਆ, ਹੁਣ ਜਿੰਨੇ ਲਾਇਆ ਸੀ ਜਿੰਨੇ ਖੇਡਣ ਲੱਗੇ ਸੀ ਉਹ ਤਾਂ ਚਲੋ ਗੁਜ਼ਰ ਗਿਆ, ਹੁਣ ਕੀ ਕਰਨਾ ਖੇਡ ਕੇ ਉੱਦਾਂ ਕੋਈ ਕਰਨੇ, ਚਾਚਾ ਜੀ ਨੇ ਸਪੋਰਟ ਕੀਤੀ, ਨਾਲ ਦੇ ਪਲੇਅਰਾਂ ਨੇ, ਫੈਮਿਲੀ ਨੇ, ਤਾਏ ਚਾਚਾ ਨੇ, ਸਾਰਿਆਂ ਨੇ ਸਪੋਰਟ ਕੀਤੀ। ਫਿਰ ਭਾਅ ਜੀ ਇਕੱਲੇ ਆਪਾਂ ਤਾਂ ਇੱਕੋ ਗੱਲ ਕਹਿੰਦੇ ਹਾਂ ਵੀ ਗੁਰਵਿੰਦਰ ਗਾਂਗਾ ਇਕੱਲਾ ਇੱਕ ਮਤਲਬ ਇੱਕ ਬੰਦੇ ਦੇ ਸਹਿਯੋਗ ਨਾਲ ਨਹੀਂ ਬਣਿਆ, ਕਿ ਬਹੁਤ ਬੰਦੇ ਦਾ ਸਹਿਯੋਗ ਇਹ ਵੀ ਤੁਹਾਡਾ ਵੱਡਾ ਪਾਣਾ ਬਾਈ, ਤੁਸੀਂ ਸਾਰਿਆਂ ਨੂੰ ਤਰਜੀਹ ਦਿੰਦੇ ਹੋ, ਸਾਰਿਆਂ ਨੂੰ ਪਿਆਰ ਭਾਈ ਸਹੀ ਆ ਗਈ। ਆਪਾਂ ਕਈ ਬੰਦੇ ਭੁੱਲ ਜਾਂਦੇ, ਇੱਕ ਬੰਦੇ ਨਾਂ ਲੈ ਦਿੰਦੇ, ਕੋਈ ਵੀ ਆਪਾਂ ਤਾਂ ਕਹਿੰਦੇ ਕੋਈ ਪਲੇਅਰ ਵੀ ਭਾਈ ਇੱਕ ਬੰਦੇ ਸਹਿਯੋਗ ਨਾਲ ਨਹੀਂ ਬਣਦਾ ਆਪਣੀ ਕੋਈ ਆਪਾਂ ਜੋ ਮੈਂ ਹੁਣ ਜਿਵੇਂ ਭਾਅ ਜੀ ਹੁਣ ਪਹਿਲੋਂ ਪਿੰਡ ਦੀ ਟੀਮ ਬਾਪੂ ਜੀ ਨੇ ਚੱਕਿਆ, ਚਲੋ ਬਾਪੂ ਜੀ ਚਲੋ ਗੁਜ਼ਰ ਗਏ, ਫਿਰ ਫੈਮਿਲੀ ਸਪੋਰਟ ਕੀਤੀ, ਚਾਚੇ ਨੇ ਸਪੋਰਟ ਕੀਤੀ, ਪਿੰਡ ਨੇ ਟੀਮ ਨੇ ਸਪੋਰਟ ਕੀਤੀ, ਤਾਂ ਚਾਚੇ ਨੇ ਕਿਹਾ ਖੇਡਣ ਲੱਗ ਪਏ ਭਾਅ ਜੀ, ਉਹ ਪਿੰਡ ਦੀ ਟੀਮ ਥੋੜ੍ਹੀ ਨਾਮ ਬਣਨ ਲੱਗ ਪਈ, ਫਿਰ ਜੋਗੇ ਟੀਮ 'ਚ ਖੇਡਣ ਲੱਗ ਪਏ, ਉਹਨਾਂ ਭਾਅ ਜੀ ਫੁੱਲ ਸਹਿਯੋਗ ਕੀਤੀ, ਭਾਅ ਜੀ ਅੰਮ੍ਰਿਤ ਬੱਸੀਆਂ ਨੂੰ ਮਿਲ ਗਈ, ਉਹਨੇ ਫੁੱਲ ਸਪੋਰਟ ਕੀਤੀ, ਵਧੀਆ ਵਧੀਆ ਟੂਰਨਾਮੈਂਟ ਵਧੀਆ ਟੀਮਾਂ 'ਚ ਖਿਡਾਉਣ ਦਾ ਮੌਕਾ ਦਿੱਤਾ। ਬਾਏ ਭਾਅ ਜੀ ਕੱਪਾਂ 'ਚ ਚਲੇ ਗਏ, ਅਬਦੁੱਲੇ ਭਾਅ ਜੀ ਨੇ, ਸੇਵੇ ਭਾਅ ਜੀ ਉਹਨਾਂ ਨੇ, ਪੰਮੇ ਗਾਂਧਰ ਭਾਅ ਜੀ ਨੂੰ ਮਿਲੇ ਆ, ਉਹਨਾਂ ਨੇ ਬਹੁਤ ਪਾਲੇ ਭਾਅ ਜੀ ਨੇ ਬਹੁਤ ਸਹਿਯੋਗ ਕੀਤਾ, ਜਿੰਨੇ ਵੀ ਸਾਲਾਂ ਨੇ ਭਾਅ ਜੀ ਪਲੇਅਰ ਸਾਰਿਆਂ ਨੇ ਬਹੁਤ ਸਹਿਯੋਗ ਕੀਤਾ। ਜਿਵੇਂ ਹੁਣ ਜਿਵੇਂ ਜਿਵੇਂ ਭਾਅ ਜੀ ਤਾਂ ਲੈਵਲ ਜਾਂਦੇ ਨੇ, ਉਵੇਂ ਜਿਵੇਂ ਜਿਹਨੇ ਸੱਜਣ ਤੱਕਰ ਸਾਰਿਆਂ ਹਜੇ ਤੱਕ ਤਾਂ ਭਾਅ ਜੀ ਸਭ ਵਧੀਆ ਮਿਲੇ ਆ। ਹੁਣ ਨਿਊ ਜਿਵੇਂ ਭਾਅ ਜੀ ਪ੍ਰਮੋਟਰ ਮਿਲੇ ਗੋਪੇ ਬੈਂਸ ਨੇ ਭਾਅ ਜੀ ਨੇ, ਉਹਨਾਂ ਭਾਅ ਜੀ ਬਹੁਤ ਸਪੋਰਟ ਕੀਤੀ ਬਾਹਰੋਂ ਕਿ ਅਸੀਂ ਆਪਾਂ ਮੈਂ ਉਹਨਾਂ ਟੀਮ 'ਚ ਖੇਡਣਾ ਸੀ, ਮੈਂ ਬਾਹਰ ਵੀ ਕਿ ਕਿਸੇ ਵੀ ਚੀਜ਼ ਦੀ ਲੋੜ ਹੈ ਤੁਹਾਨੂੰ ਜ਼ਰੂਰ ਦੱਸੀ ਜੀ। ਜੀ ਜਿਹੜੇ ਵੀ ਸੁਝਾਅ ਅਜੇ ਤੱਕ ਤਾਂ ਭਾਅ ਜੀ ਜਿੰਨੇ ਵੀ ਇਨਸਾਨ ਮਿਲੇ ਆ ਕਬੱਡੀ 'ਚ ਉੱਦਾਂ ਉਹਨਾਂ ਸਪੋਰਟ ਕੀਤੀ ਭਾਅ ਜੀ, ਇੱਦਾਂ ਕੋਈ ਮਾੜਾ ਨਹੀਂ ਮਿਲਿਆ ਹਾਲੇ ਜੀ। ਜੀ ਹਾਂਜੀ ਅੱਛਾ ਬਾਈ, ਪੜ੍ਹਾਈ ਤੁਸੀਂ ਕਿੱਥੋਂ ਤੱਕ ਕੀਤੀ ਹੈ ਕਿ ਅੱਗੇ ਚੱਲ ਰਹੀ ਹੈ ਪੜ੍ਹਾਈ ਤੁਹਾਡੀ? ਮੈਂ ਭਾਅ ਜੀ ਨਾ BA ਕਰਦਾ ਮੈਂ ਭਾਅ ਜੀ, ਪਹਿਲਾਂ BA ਮੇਰੀ ਛੱਡ ਦਿੱਤੀ ਸੀ ਮੈਂ, ਕਿਉਂਕਿ ਮੈਂ ਕਬੱਡੀ ਕਰਕੇ ਉਹ ਥੋੜ੍ਹਾ ਉੱਥੇ ਰੈਗੂਲਰ ਸੀ ਕੰਮ, ਇੱਥੇ ਫਿਰ ਮੈਂ ਕਬੱਡੀ ਪਿੱਛੇ ਥੋੜ੍ਹੀ BA ਛੱਡ ਕੇ ਕਿਤੇ ਹੋਰ, ਮਤਲਬ ਪੜ੍ਹਾਈ ਮੈਂ ਜ਼ਰੂਰੀ ਸਮਝੀ ਕਰਨੀ ਹੀ ਕਰਨੀ ਆ, ਉੱਥੋਂ ਫਿਰ ਡਰੋਪ ਆਊਟ ਕਰਕੇ ਇੱਕ ਸਾਲ ਫਿਰ ਮੈਂ ਦੁਬਾਰਾ ਸ਼ੁਰੂ ਕੀਤੀ ਪੜ੍ਹਾਈ, ਹੁਣ ਮੈਂ ਫਾਈਨਲ ਈਅਰ 'ਚ ਭਾਅ ਜੀ BA ਦੀ। ਹਾਂਜੀ ਜੀ ਜੀ ਜਿਸ ਤਰ੍ਹਾਂ ਤੁਹਾਡਾ ਕੱਦ ਦੀ ਗੱਲ ਕਰ ਲਈਏ, ਕੱਦ ਕਿੰਨਾ ਤੁਹਾਡਾ? ਮੇਰਾ 6'4" ਆ ਭਾਅ ਜੀ। ਜੀ ਤੇ ਫਿਰ ਤੁਸੀਂ ਆਰਮੀ ਜਾਂ ਕੋਈ ਪੰਜਾਬ ਪੁਲਿਸ ਦੀ ਭਰਤੀ ਦੀ ਕੋਸ਼ਿਸ਼ ਨਹੀਂ ਕੀਤੀ? ਨਹੀਂ ਭਾਅ ਜੀ, ਮੇਰੀ ਉਮਰ ਹੀ ਅਜੇ ਭਾਅ ਜੀ, ਚਲੋ ਉਦੋਂ ਭਰਤੀ ਆਈ ਸੀ ਉਦੋਂ ਮੇਰੀ ਉਮਰ ਹੈ ਨਹੀਂ, ਹੁਣ ਭਾਅ ਜੀ 21 ਸਾਲ ਹੋਈ ਆ ਭਾਅ ਜੀ, ਉਮਰ ਨਹੀਂ ਆਉਂਦੀ। ਜੀ ਜੀ ਹਾਂਜੀ। ਅਤੇ ਕਿੰਨੇ ਭੈਣ ਭਰਾ ਤੁਸੀਂ? ਮੈਂ ਭਾਅ ਜੀ ਇਕੱਲਾ ਜੀ। ਹਾਂਜੀ
ਅਤੇ ਬਸ ਇਹਨਾਂ ਨੇ ਆਪ ਇੱਕ ਦੂਜੇ ਸਪੋਰਟ ਕਰਕੇ ਮਤਲਬ ਮਾੜੇ ਪਲੇਅਰ ਸਪੋਰਟ ਕਰਕੇ ਅਤੇ ਇੱਕ ਇੰਨਾ ਭਾਈ ਕਿਰਾਇਆ ਜ਼ਰੂਰ ਆਪਾਂ ਕਮੇਟੀਆਂ ਵੀ ਹੁੰਦੀ ਦਰਕਾਰ ਕਿ ਨਵੇਂ ਪਲੇਅਰਾਂ ਭਾਈ ਕਿਰਾਇਆ ਜ਼ਰੂਰ ਦੇਈਏ ਕਿਉਂਕਿ ਜਿੰਨਾ ਚਿਰ ਭਾਈ ਆਪਾਂ ਨਵੇਂ ਪਲੇਅਰ ਕਿਰਾਇਆ ਮਿਲਦਾ ਰਹੇ ਨਾ ਚੰਗਾ ਮਤਲਬ ਆਪਦੀ ਗੱਡੀ ਦਾ ਖਰਚਾ ਹੋਰ ਮਤਲਬ ਪੱਟੀਆਂ ਪੁੱਟੀਆਂ ਦਾ ਖਰਚਾ ਨਿਕਲਦਾ ਰਹੇ ਫਿਰ ਉਹ ਪਲੇਅਰ ਨੂੰ ਥੋੜ੍ਹਾ ਜਿਹਾ ਦੁੱਖ ਨਹੀਂ ਹੁੰਦਾ ਭਾਅ ਜੀ ਭਾਵੇਂ ਪਹਿਲਾਂ ਮੈਚ ਹੀ ਹਾਰਦੇ ਰਹਿਣ ਅਤੇ ਇੱਕ ਥੋੜ੍ਹਾ ਜਿਹਾ ਭਾਅ ਜੀ ਟਾਈਮ ਦਾ ਕਰਿਓ ਕਿ ਹੁਣ ਅਸੀਂ ਖੇਡੇ ਹਾਂ ਭਾਅ ਜੀ ਟੂਰਨਾਮੈਂਟ ਸੇਲਬਰਾ ਉੱਥੇ ਸਿਰਫ ਕੁਆਟਰ ਫਾਈਨਲ ਰਾਊਂਡ 'ਚ ਸਾਨੂੰ 6.5-7 ਪੁਆਇੰਟ ਮਿਲੇ ਅਤੇ ਉੱਦਾਂ ਆਪਾਂ ਗਰਾਊਂਡਾਂ ਦੋ ਬਣਾ ਲਈਆਂ ਹੁਣ ਜਿਵੇਂ ਭਾਅ ਜੀ ਕਿ ਲੁਧਿਆਣੇ ਏਰੀਏ ਖੇਡੇ ਹਾਂ ਭਦੌੜ ਏਰੀਏ ਬਰਨਾਲੇ ਏਰੀਏ ਖੇਡੇ ਹਾਂ ਮਤਲਬ ਇੱਥੇ ਸਾਨੂੰ ਲਗਭਗ ਦੋ ਗਰਾਊਂਡਾਂ ਮਿਲਦੀਆਂ ਸੀ ਮਤਲਬ ਚਲੋ 9-9.5 ਫੁੱਟ ਤੱਕ ਫਾਈਨਲ ਹੋ ਜਾਂਦਾ ਸੀ ਹੁਣ ਕਈ ਥਾਂ ਭਾਅ ਜੀ ਹੁਣ ਇੱਕ ਥਾਂ ਅਸੀਂ ਮੈਂ ਕੱਪ ਟੂਰਨਾਮੈਂਟ ਖੇਡਿਆ ਭਾਅ ਜੀ ਢਾਈ ਵਜੇ ਟੂਰਨਾਮੈਂਟ ਖੇਡ ਕੇ ਉਦੋਂ ਧੁੰਦ ਬਹੁਤ 4 ਵਜੇ ਆ ਕੇ ਮੈਂ ਘਰ ਆਇਆ ਅਤੇ ਮੈਂ ਸਵੇਰੇ ਭਾਅ ਜੀ ਡੱਫਰ ਖੇਡਣ ਗਿਆ 6 ਵਜੇ ਦੇਖ ਲਓ ਭਾਅ ਜੀ 4 ਵਜੇ ਘਰ ਆਇਆ ਸੁੱਤਾ ਕਿਹੜੇ ਟਾਈਮ ਹੋਊਗਾ 4 ਵਜੇ ਫਿਰ 6 ਵਜੇ ਫਿਰ ਗੱਡੀ ਲੈ ਕੇ ਡੱਫਰ ਕਿਉਂਕਿ ਪੰਜਾਬ ਦੇ ਦੂਜੇ ਪਾਸੇ ਆ ਆਪਣਾ ਤੁਸੀਂ ਵੇਖ ਹੀ ਲਿਆ ਸਫ਼ਰ ਕਿੰਨਾ ਅਤੇ ਉਹ ਫਿਰ ਇਸੇ ਥੋੜ੍ਹਾ ਜਿਹਾ ਟਾਈਮ ਦਾ ਕਰ ਗਏ ਭਾਅ ਜੀ ਅਤੇ ਕਿਰਾਇਆ ਜ਼ਰੂਰ ਦੇਈਏ ਨਵੀਆਂ ਟੀਮਾਂ ਨੂੰ ਭਾਅ ਜੀ ਬਿਲਕੁਲ ਵੀਰੇ ਬਿਲਕੁਲ ਬੜਾ ਜ਼ਰੂਰੀ ਹੈ ਨਵੇਂ ਪਲੇਅਰਾਂ ਨੂੰ ਕਿਉਂਕਿ ਉਹਨਾਂ ਦਾ ਹੌਸਲਾ ਵੀ ਬਣਦਾ ਨਾਲ ਖਰਚਾ ਵੀ ਨਿਕਲਦਾ ਪਿੱਛੋਂ ਆਇਆ ਭਾਅ ਜੀ ਕਬੱਡੀ ਪਲੇਅਰ ਕਿੱਥੋਂ ਆਉਣਗੇ ਭਾਅ ਜੀ ਕਿਉਂਕਿ ਜਿੰਨਾ ਚਿਰ ਪਲੇਅਰ ਨੂੰ ਪੱਲਿਓ ਖਰਚਾ ਨਾ ਪੈਂਦਾ ਪਲੇਅਰ ਆਪਦਾ ਮਨ ਮਾਰ ਕੇ ਲੱਗਾ ਰਹਿੰਦਾ ਕਿ ਇਹ ਹਿੰਮਤ ਨਹੀਂ ਹਾਰਦਾ ਭਾਅ ਜੀ 2-3 ਥਾਂ ਆਪਦੀ ਖਰਚਾ ਭਰੂਗਾ ਪੱਲਿਓ 3-4 ਹਾਰ ਕੇ ਕਹੂਗਾ ਛੱਡੋ ਯਾਰ ਕਿਰਾਇਆ ਮਤਲਬ 2500 ਭਾਅ ਜੀ 3000 ਕਿਰਾਇਆ ਮਿਲਦਾ ਰਹੇ ਨਾ ਕਿ ਨਵੇਂ ਪਲੇਅਰ ਦੀ ਟੀਮ ਨੂੰ ਉਹ ਪਲੇਅਰ ਕੋਈ ਦਿਲ ਨਹੀਂ ਹਾਰਦਾ ਤਾਂ ਲਗਾ ਹੁੰਦਾ ਭਾਅ ਜੀ ਫਿਰ ਉਹਦਾ ਖਰਾਬ ਜਿੰਨਾ ਪੈਸਾ ਉਹਨੇ ਕਿਰਾਏ ਭਾੜੇ ਲਾਉਣਾ ਉਹਨਾਂ ਭਾਅ ਜੀ ਉਹ ਪਲੇਅਰ ਆਪਦਾ ਖਰਚਾ ਆਪਦੀ ਖੁਰਾਕ 'ਤੇ ਲਾਉਂਦਾ ਤੋ ਫਿਰ ਛੇਤੀ ਤਿਆਰ ਹੋਊਗਾ ਇੱਕ ਥੋੜ੍ਹਾ ਜਿਹਾ ਹੁੰਦਾ ਕਿ ਹਾਂ ਕੋਈ ਨਾ ਕਿਰਾਇਆ ਆਪਾਂ ਮਿਲ ਜਾਣਾ ਆਪਾਂ ਉਹਦੇ ਆ ਕੇ ਜ਼ੋਰ ਮਾਰੀ ਜਾਂ ਉੱਥੇ ਜਾ ਅਤੇ ਕਮੇਟੀਆਂ ਨੇ ਇਹ ਦਿੱਤਾ ਭਾਅ ਜੀ ਪੁਆਇੰਟ ਵੱਧ ਤੋਂ ਵੱਧ 12.5-14 ਬੰਦੇ ਦੇਣੇ ਚਾਹੀਦੇ ਆ ਭਾਅ ਜੀ ਹੁਣ 6.5-7 ਭਾਅ ਜੀ 3-3 ਗੋਡੀਆਂ ਆਈਆਂ ਉੱਥੇ ਹੀ ਕੁਆਟਰ ਨੂੰ ਖੇਡੇ 2-2 ਜੱਫੇ ਲੱਗੇ 3-3 ਗੋਡੇ ਭਾਅ ਜੀ ਮੈਚ ਅੱਧੇ ਡਰ ਗਿਆ ਸੀ ਬਿਲਕੁਲ ਹਾਂਜੀ ਇੱਦਾਂ ਹੋ ਜਾਂਦਾ ਤਲਕਣਬਾਜ਼ੀ ਹੁੰਦੀਆਂ ਨੇ ਕਬੱਡੀ ਵਿੱਚ ਜਦੋਂ ਘੱਟ ਨੰਬਰ ਹੁੰਦੇ ਨੇ ਸਾਡੇ ਤਕੜੀਆਂ ਟੀਮਾਂ ਨੇ ਭਾਵੇਂ ਤਕੜੀ ਭਾਵੇਂ ਮਾੜੀ ਭਾਵੇਂ 12.5-13 ਦੇ ਭਾਅ ਜੀ ਚਾਹੀਦੇ ਆ ਫਾਈਨਲ 'ਚ 14.5-15 ਉੱਦਾਂ 12.5-13 ਚਾਹੀਦੇ ਭਾਅ ਜੀ ਪੁਆਇੰਟ ਇੰਨੇ ਤਾਂ ਹਾਂਜੀ ਹਾਂਜੀ ਬਿਲਕੁਲ ਬਾਈ ਇੱਕ ਭਾਅ ਜੀ ਆਪਣਾ ਇੱਕ ਹੋਰ ਚੀਜ਼ ਭਾਅ ਜੀ ਹੁਣ ਨਵੇਂ ਮੁੰਡੇ ਜਿਹੜੇ ਕਈ ਮਤਲਬ ਸਰਦਾਰ ਹੁੰਦੇ ਨੇ ਪਹਿਲਾਂ ਇੱਕ ਕਬੱਡੀ ਪਿੱਛੇ ਜੂੜਾ ਕਟਾ ਦਿੰਦੇ ਆ ਕਿ ਭਾਅ ਜੀ ਕੇਸ ਕਟਾ ਦਿੰਦੇ ਕਿ ਹਾਂ ਅਸੀਂ ਖੇਡਣਾ ਉਹਨਾਂ ਭਾਅ ਜੀ ਇੱਕ ਗੱਲ ਹੈ ਕਿ ਇਹਦੇ ਨਾਲ ਕੋਈ ਕੇਸ ਕਟਾਉਣ ਨਾਲ ਕੋਈ ਮਤਲਬ ਹੈ ਨਹੀਂ ਭਾਅ ਜੀ ਕੋਈ ਚੀਜ਼ ਦਾ ਕਿ ਕਬੱਡੀ ਦਾ ਲਿੰਕ ਹੈ ਨਹੀਂ ਜਿਹਨੇ ਖੇਡਣਾ ਉਹਨੇ ਮਤਲਬ ਇਹਦਾ ਜੂੜੇ ਨਾਲ ਹੀ ਖੇਡ ਲੈਣਾ ਹੁਣ ਅਸੀਂ ਵੀ ਭਾਅ ਜੀ ਮੈਂ ਵੀ ਹੈਗਾ ਭਾਅ ਜੀ ਕਮਲ ਟਿੱਬੇ ਵਾਲਾ ਭਾਅ ਜੀ ਗੁਰਮੀਤ ਮੰਡੀਆਂ ਵਾਲਾ ਆਪਣਾ ਹੁਣ ਆਪਣੇ ਜੱਜ ਮੰਡੀਆਂ ਵਾਲਾ ਭਾਅ ਜੀ ਜੂੜਾ ਰੱਖ ਲਿਆ ਹੁਣ ਨੰਨੀ ਗੋਪਾਲ ਪਰੇ ਭਾਅ ਜੀ ਕਿੰਨੇ ਵਧੀਆ ਕਿੱਡਾ ਤਗੜਾ ਪ੍ਰਮਾਣ ਭਾਅ ਜੀ ਉਹਨੇ ਵੀ ਜੂੜਾ ਰੱਖਿਆ ਬਿਲਕੁਲ ਜੀ ਪਹਿਲਾਂ ਮੋਨਾ ਸੀ ਭਾਅ ਜੀ ਜੱਜ ਵੀ ਮੋਨਾ ਸੀ ਆਪਣਾ ਇੱਕ ਸ਼੍ਰੋਮਣੀ ਕਮੇਟੀ ਮੈਂ ਭਾਅ ਜੀ ਜੱਟ ਆਇਆ ਭਾਅ ਜੀ ਰੱਟ ਵਾਲਾ ਉਹਨੇ ਵੀ ਜੂੜਾ ਰੱਖ ਲਿਆ ਸ਼੍ਰੋਮਣੀ ਕਮੇਟੀ 'ਚ ਭਾਅ ਜੀ ਹੋਰ ਇੱਦਾਂ ਆਪਾਂ ਇਹਨੇ ਸੋਚੀ ਹੁਣ ਮੈਂ ਇੱਕ ਉੱਤੇ ਰਿਹਾ ਸੀ ਕਿਸੇ ਭਾਅ ਇੱਕ ਥਾਂ ਉਹ ਮੁੰਡੇ ਇੱਕ ਜੂੜਾ ਕਰਾਤਾ ਭਾਅ ਜੀ ਕਬੱਡੀ ਉਹਨੂੰ ਇੱਕੋ ਆਪਾਂ ਗੱਲ ਆਖੀ ਯਾਰ ਕੋਈ ਬਣ ਤਾਂ ਲਈਏ ਪਹਿਲਾਂ ਆਪਾਂ ਕਿ ਫਿਰ ਹੁਣ ਆਪਾਂ ਜੇ ਕੋਈ ਬਣੇ ਨਹੀਂ ਜੂੜਾ ਕਟਾਤਾ ਕਬੱਡੀ ਪਿੱਛੇ ਜੇ ਮਾਰਿਆ ਕਰੇ ਆਪਾਂ ਆਪਣਾ ਕੋਈ ਸਟੈਂਡ ਨਹੀਂ ਬਣਦਾ ਕਬੱਡੀ 'ਚ ਕੋਈ ਆਪਾਂ ਬੰਨ ਨਹੀਂ ਪਾਉਂਦੇ ਅਤੇ ਫਿਰ ਆਪਾਂ ਜੂੜਾ ਰੱਖ ਲਾਂਗੇ ਦੁਬਾਰਾ ਫਿਰ ਜੂੜਾ ਰੱਖਦੇ ਨਹੀਂ ਜਾਂਦਾ ਬਿਲਕੁਲ ਉਹ ਭਾਅ ਜੀ ਇਹਦੇ ਨਾਲ ਕੋਈ ਆਪਣੇ ਕੋਲ ਨਵੇਂ ਪਲੇਅਰਾਂ ਕੋਈ ਜੂੜਾ ਕਟਾਉਣ ਨਾਲ ਜਾਂ ਕੇਸ ਕਟਾਉਣ ਨਾਲ ਕੋਈ ਲਿੰਕ ਹੈ ਨਹੀਂ ਕਬੱਡੀ ਦਾ ਜੇ ਮਹਾਰਾਜ ਨੇ ਪਲੇਅਰ ਬਣਾਉਣਾ ਇੱਦਾਂ ਜੂੜੇ 'ਚ ਬਣਾ ਦੇਣਾ ਜੇ ਤੁਹਾਨੂੰ ਕਈਆਂ ਨੂੰ ਹੁੰਦਾ ਕਿ ਯਾਰ ਆਪਣਾ ਮਿੱਟੀ ਬੜੀ ਪੈ ਜਾਂਦੀ ਵਾਲਾ ਫਲਾਣਾ ਉਹ ਆਪਣੇ ਉਹਨਾਂ ਇੱਕੋ ਸਲਾਈ ਪੜਕਾ ਬੰਨ ਲਓ ਰੁਮਾਲ ਜਾਂ ਪੜਕਾ ਬੰਨ ਲਓ ਹੁਣ ਮੈਂ ਵੀ ਪੜਕਾ ਬੰਨਦਾ ਭਾਈ ਕਮਲ ਟਿੱਬਾ ਪੜਕਾ ਬੰਨਦਾ ਪੜਕਾ ਬੰਨ ਲਓ ਖੋਲੇਗਾ ਖੋਲ ਜਾਏਗਾ ਵੱਧ ਤੋਂ ਪਰ ਮਿੱਟੀ ਦੇਣਾ ਪਊਗੀ ਜੇ ਤੁਹਾਨੂੰ ਇੰਨਾ ਡਰ ਕਿ ਮਿੱਟੀ ਰੋਜ਼ ਨਹਾਉਣਾ ਪੈਂਦਾ ਹੋਰ ਕੋਈ ਚੱਕਰ ਨਹੀਂ ਜਿਹਨੂੰ ਸ਼ੌਂਕ ਹੈ ਰੋਜ਼ ਨਾ ਵੀ ਲੈਂਦਾ ਬਿਲਕੁਲ ਜੀ ਬਾਕੀ ਪਹਿਚਾਣ ਸਾਡੀ ਸਰਦਾਰੀ ਹੈ ਜੀ ਭਾਜੀ ਇੱਕ ਨਾਲੇ ਆਪਣੇ ਕੋਲ ਕਹਿੰਦੇ ਬਹੁਤ ਹੈ ਕਿ ਬਹੁਤ ਜ਼ਿਆਦਾ ਪਲੇ ਘੱਟ ਪਲੇਅਰ ਨੇ ਸਰਦਾਰ ਭਾਅ ਜੀ ਇਸ ਨੂੰ ਇੱਕ ਵੱਖਰੀ ਪਛਾਣ ਮੈਂ ਆਪਾਂ ਨੂੰ ਮੇਰੀ ਇਹ ਇੱਕੋ ਚੀਜ਼ ਆ ਮੈਨੂੰ ਲਗਭਗ 50% ਪਛਾਣ ਮੇਰੀ ਮਤਲਬ ਪਹਿਰਾਵੇ ਨੇ ਦਿੱਤੀ ਆ ਜੀ ਬਿਲਕੁਲ ਬਿਲਕੁਲ ਇੱਕ ਤਾਂ ਕੱਦ ਕੱਟ ਕਰਕੇ ਗਰਾਊਂਡ 'ਚ ਖੜੇ ਹੋ ਤੇ ਜਦੋਂ ਸਰਦਾਰ ਹੁੰਦੇ ਹੋ ਤੇ ਫਿਰ ਤੁਹਾਡੀ ਪਹਿਚਾਣ ਹੀ ਗੁਰੂਆਂ ਨੇ ਸਾਨੂੰ ਬਹੁਤ ਤੁਹਾਡੀ ਬਖਸ਼ੀ ਭਾਈ ਸਰਦਾਰ ਗੁਰਦਿੱਤਾ ਗੁਰਦਿਸ਼ਨ ਭਾਈ ਉਹਨੇ ਉਹਨਾਂ ਨੇ ਵੇਖ ਲਓ ਸੱਤੂ ਭਾਈ ਸਾਨੂੰ ਖੰਡੂਰ ਸਾਹਿਬ ਵਾਲਾ ਉਹਨਾਂ ਨੇ ਵੇਖ ਲਓ ਇਹ ਕੋਈ ਲਿੰਕ ਨਹੀਂ ਹੁਣ ਹੁਣ ਭਾਈ ਗੁਰਦਿੱਤਾ ਸੱਤੂ ਆ ਨੰਨੀ ਗੋਪਾਲਪੁਰੇ ਆ ਜੱਜ ਮੰਡੀ ਵਾਲਾ ਗੁਰਮੀਤ ਮੰਡੀ ਵਾਲਾ ਭਾਜੀ ਕਮਲ ਟਿੱਬੇ ਵਾਲਾ ਭਾਜੀ ਕੁਲਦੀਪ ਸ਼ਿਕਾਰਮਾ ਸਿੰਘ ਵਾਲਾ ਹੁਣ ਕਿੱਡੇ ਕਿੱਡੇ ਪਲਵਾਨ ਭਾਅ ਜੀ ਮੱਲ ਨੇ ਆਪਣੇ ਬਾਹਰ ਵੀ ਖੇਡੇ ਆ ਇੱਥੇ ਵੀ ਪੂਰਾ ਤੜੇ ਬਾਹਰ ਮੋਟਰਸਾਈਕਲ ਜਿੱਤੇ ਬੁਲਟ ਜਿੱਤੇ ਟਰੈਕਟਰ ਜਿੱਤੇ ਆ ਵਰਲਡ ਕੱਪ ਵੀ ਖੇਡੇ ਭਾਅ ਜੀ ਉਹਨਾਂ ਨੇ ਕਦੇ ਨਹੀਂ ਸੋਚਿਆ ਕਿ ਸਾਡੇ ਜੂੜਾ ਹੀ ਕਟਾ ਦਈਏ ਮਤਲਬ
ਹੁਣ ਕਈ ਵੇਲੇ ਜੂੜਾ ਕਟਾਉਂਦੇ ਉਹ ਗੱਲ ਨਹੀਂ ਭਾਜੀ ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਭਾਈ ਕੋਲ ਬਿਲਕੁਲ ਮਹਾਰਾਜ ਨੇ ਕੀ ਪਤਾ ਸਗੋਂ ਛੇਤੀ ਬਲੇ ਬਣਾਉਣਾ ਇਸ ਕੀ ਸਰਦਾਰੀ ਕਰਕੇ ਬਿਲਕੁਲ ਜੀ ਬਿਲਕੁਲ ਬਾਕੀ ਚਲੋ ਜਿਹਦੇ ਨਹੀਂ ਹੈ ਹੀ ਨਹੀਂ ਪਹਿਲਾਂ ਉਹਦਾ ਗੱਲ ਵੱਖਰੀ ਆ ਪਰ ਜਿਹੜੇ ਸਪੈਸ਼ਲ ਕਟਾਉਂਦੇ ਆ ਉਹਨਾਂ ਵਾਸਤੇ ਹੁਣ ਆਪਾਂ ਹੀ ਕੋਲ ਨਾ ਜਿਨ੍ਹਾਂ ਦੇ ਹੈ ਨਹੀਂ ਉਹਨਾਂ ਨੇ ਵੀ ਰੱਖ ਕੇ ਖੇਡਣ ਲੱਗ ਪੈਣੇ ਹੁਣ ਆਪਣਾ ਨੰਨੀ ਭਾਜੀ ਗੋਪਾਲਪੁਰੀ ਵਾਲਾ ਜੱਜ ਮੰਡੇ ਉਹਨਾਂ ਰੱਖੇ ਆ ਭਾਜੀ ਪਹਿਲਾਂ ਮੋਨੇ ਸੀ ਜਿਹਦੇ ਨਹੀਂ ਹੈਗੇ ਆਪਾਂ ਉਹ ਨਹੀਂ ਕਹਿੰਦੇ ਯਾਰ ਜੂੜਾ ਰੱਖੋ ਫੋਰਸ ਕਰਨਾ ਜਿਨ੍ਹਾਂ ਦੇ ਹੈਗੇ ਉਹਦਾ ਆਪਦਾ ਮਤਲਬ ਸੰਭਾਲ ਕੇ ਰੱਖੋ ਨਾ ਕੋਈ ਇੱਦਾਂ ਕੋਈ ਜੇ ਤੁਹਾਨੂੰ ਲੱਗਦਾ ਨਾ ਕੋਈ ਫਿਰ ਆਪਾਂ ਇੱਕੋ ਗੱਲ ਰਿਪੀਟ ਕਰਨਾ ਜੇ ਤੁਹਾਨੂੰ ਲੱਗਦਾ ਹਾਂ ਕਿ ਰੁਮਾਲ ਬੰਨਣ ਨਾਲ ਮਾਲੀ ਬੰਨਣ ਨਾਲ ਮਿੱਟੀ ਪੈਣ ਦੀ ਸਿਰ 'ਚ ਉਹ ਪੜਕਾ ਬੰਨ ਲਓ ਵੱਧ ਤੋਂ ਇੱਕ ਦੋ ਵਾਰੀ ਖੁੱਲ ਜਾਏਗਾ ਬੰਨ ਲਓ ਘੁੰਮੇ ਵੱਧ ਤੋਂ 30 ਸਕਿੰਟ ਲੱਗਦੇ ਭਾਅ ਜੀ ਬਿਲਕੁਲ ਰੇਡਰ ਵੀ ਕਹਿ ਦਿੰਦਾ ਚਲ ਬੰਨ ਲਾ ਕੋਈ ਚੱਕਰ ਰੇਡਰ ਵੀ ਕੋਈ ਨਹੀਂ ਫੋਰਸ ਕਰਦਾ ਖੋਲ ਮੇਰਾ ਵੀ ਭਾਅ ਜੀ ਇੱਕ ਦੋ ਖੁੱਲਿਆ ਰੇਡਰ ਕੋਈ ਨਹੀਂ ਫੋਰਸ ਕਰਦਾ ਕਿ ਤੂੰ ਬੰਨ ਲਾ ਖੇਡੀ ਦਾ ਭਾਅ ਜੀ ਹਾਂਜੀ ਕੁਦ 'ਚ ਜੇ ਇੰਨਾ ਡਰ ਹੈ ਮਿੱਟੀ ਦਾ ਪੜਕਾ ਬੰਨ ਕੇ ਖੇਡ ਦੋ ਅੱਧਾ ਬਿਲਕੁਲ ਹਾਂਜੀ ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਤੁਹਾਡਾ ਭਾਈ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਜੋਗਾ ਸਮਾਂ ਕੱਢਿਆ ਸੋ ਦੋਸਤੋ ਇਹ ਸਨ ਸਰਦਾਰ ਗੁਰਵਿੰਦਰ ਸਿੰਘ ਜੀ ਘਾਂਗਾ ਖੁਰਦ ਆਪਾਂ ਨੇ ਅੱਜ ਗੱਲਬਾਤ ਕੀਤੀ ਸੋ ਅਗਲੀ ਵਾਰੀ ਅਸੀਂ ਤੁਹਾਨੂੰ ਕਿਸੇ ਹੋਰ ਕਬੱਡੀ ਖਿਡਾਰੀ ਦੇ ਜਾਂ ਕਿਸੇ ਪ੍ਰਸਿੱਧ ਸ਼ਖਸੀਅਤ ਦੇ ਰੂਬਰੂ ਕਰਵਾਵਾਂਗੇ ਉਦੋਂ ਤੱਕ ਵੇਖਦੇ ਰਹੋ ਰੰਗ ਪੰਜਾਬ ਦੇ ਯੂਟਿਊਬ ਚੈਨਲ ਸਤਿ ਸ਼੍ਰੀ ਅਕਾਲ